ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਆਪਣਾ ਫਰੈਂਡਸ ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਜਸ਼ਵਿੰਦਰ ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੇ ਪੈਰਿਸ ਮੰਨੇ ਜਾਣ ਵਾਲੇ ਕਪੂਰਥਲਾ ਸ਼ਹਿਰ ਤੋਂ ਜਿੱਥੇ ਕਿ ਇੱਕ ਵਿਅਕਤੀ ਦੀ ਜਿਹੜੀ ਵੀਡੀਓ ਹੈ ਵਾਇਰਲ ਹੋਈ ਹੈ ਜਿਸ ਦੇ ਵਿੱਚ ਆਪਣੇ ਘਰ ਦੇ ਵਿੱਚ ਵੜਿਆ ਹੋਇਆ ਸੀਵਰੇਜ ਦਾ ਗੰਦਾ ਪਾਣੀ ਜੋ ਕਿ ਬਾਰਿਸ਼ਾਂ ਕਰਕੇ ਉਹਦੇ ਘਰ ਦੇ ਅੰਦਰ ਤੱਕ ਵੜ ਚੁੱਕਿਆ ਹੈ ਉਹਨੂੰ ਉਹ ਕਿਸ ਤਰ੍ਹਾਂ ਕੱਢ ਰਿਹਾ ਦਰਅਸਲ ਭਾਰੀ ਮੀਂਹ ਪੈਣ ਕਾਰਨ ਤੇ ਸੀਵਰੇਜ ਦੀ ਬਲੋਕੇਜ ਕਾਰਨ ਪਾਣੀ ਓਵਰਫਲੋ ਹੋ ਗਿਆ ਤੇ ਪਾਣੀ ਪੀੜਤ ਵਿਅਕਤੀ ਦੇ ਕਮਰਿਆਂ ਤੱਕ ਵੜ ਆਇਆ ਜਿਸ ਤੋਂ ਬਾਅਦ ਵਿਅਕਤੀ ਨੇ ਇੱਕ ਵੀਡੀਓ ਆਪਣੀ ਫੇਸਬੁੱਕ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ ਤੇ ਨਗਰ ਨਿਗਮ ਦੀਆਂ ਪੋਲਾਂ ਖੋਲੀਆਂ ਪੀੜਤ ਨੇ ਦੱਸਿਆ ਕਿ ਪਿਛਲੇ 3 ਸਾਲਾਂ ਤੋਂ ਉਹ ਨਗਰ ਨਿਗਮ ਦੇ ਇਸ ਸੰਬੰਧੀ ਚੱਕਰ ਕੱਟ ਰਿਹਾ ਤੇ ਈਓ ਆਦਰਸ਼ ਸ਼ਰਮਾ ਨੂੰ ਵੀ ਬਹੁਤ ਵਾਰ ਮਿਲਿਆ ਪਰ ਕੋਈ ਹੱਲ ਨਹੀਂ ਨਿਕਲਿਆ ਤੇ ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜਦ ਇਸ ਬਾਰੇ ਈਓ ਨਾਲ ਗੱਲ ਕੀਤੀ ਗਈ ਤਾਂ ਉਸਦਾ ਕਹਿਣਾ ਸੀ ਕਿ ਉਸ ਕੋਲ ਹਜੇ ਤੱਕ ਲਿਖਤੀ ਰੂਪ ਦੇ ਵਿੱਚ ਕੋਈ ਵੀ ਅਜਿਹੀ ਸ਼ਿਕਾਇਤ ਨਹੀਂ ਪਹੁੰਚੀ ਤੇ ਵਿਅਕਤੀ ਵੱਲੋਂ ਵੀਡੀਓ ਬਣਾਉਣ ਤੋਂ ਪਹਿਲਾਂ ਉਸ ਨੂੰ ਇਸ ਬਾਰੇ ਕੋਈ ਸੂਚਨਾ ਨਹੀਂ ਦਿੱਤੀ ਗਈ ਈਓ ਦਾ ਕਹਿਣਾ ਸੀ ਕਿ ਇਹ ਉਹਨਾਂ ਇਕੱਲਿਆਂ ਦੀ ਨਹੀਂ ਸਗੋਂ ਸਭ ਦੀ ਸਮੱਸਿਆ ਹੈ ਮੈਂ ਤੁਹਾਨੂੰ ਦਿਖਾ ਰਿਹਾ ਕਿ ਪਾਣੀ ਕਿਵੇਂ 2-2, 3-3 ਫੁੱਟ ਗਲੀਆਂ 'ਚ ਖੜ੍ਹਾ ਪੋਰਚ ਵਿੱਚ ਖੜ੍ਹਾ ਅਤੇ ਡਰਾਇੰਗ ਰੂਮ ਰਾਹੀਂ ਅੰਦਰ ਆ ਰਿਹਾ ਆਓ ਜੀ ਦੇਖੋ 2 ਮਿੰਟਾਂ ਲੱਗਣ ਦੇ ਬਾਵਜੂਦ ਵੀ ਸੋਫਿਆਂ ਦੇ ਪਾਵਿਆਂ ਥੱਲੇ 2-2 ਇੱਟਾਂ ਰੱਖੀਆਂ ਨੇ ਫਿਰ ਵੀ ਇਹ ਸਾਰਾ ਜਿਹੜਾ ਘਰ ਦਾ ਸਮਾਨ ਹੈ ਉਹ ਪਾਣੀ ਦੇ ਨਾਲ ਖਰਾਬ ਹੋਇਆ ਪਿਆ ਇੱਧਰੋਂ ਨੁੱਕਰ ਤੋਂ ਝਾਤੀ ਮਾਰੋ ਪਰ 2 ਇੱਟਾਂ ਰੱਖਣ ਦੇ ਬਾਵਜੂਦ ਵੀ 2 ਇੱਟਾਂ ਹੋਰ ਉਚਾਈ ਤੋਂ ਪਾਣੀ ਟੱਚ ਕਰਕੇ ਮੁੜਿਆ ਸੋਫੇ ਨੂੰ ਇਹ ਸਾਡੇ ਘਰ ਦੇ ਹਾਲਾਤ ਨੇ ਹੁਣ ਗੱਲ ਕਰੂੰਗਾ ਰਸੋਈ ਦੇਖੀ ਹੁਣ ਰਸੋਈ ਦੇ ਹਾਲਾਤ ਸਾਰੇ ਦਰਾਜ਼ਾਂ ਵਿੱਚੋਂ ਜਿਹੜੇ ਨੀਵੇਂ ਦਰਾਜ਼ ਨੇ ਉਹਨਾਂ ਵਿੱਚੋਂ ਸਮਾਨ ਕੱਢ ਕੇ ਬਾਲਟੀਆਂ 'ਚ ਰੱਖਿਆ ਹੋਇਆ ਘਰ ਦਾ ਰਾਸ਼ਨ ਅਸੀਂ ਪੈਰਿਸ 'ਚ ਰਹਿ ਰਹੇ ਹਾਂ ਕਪੂਰਥਲਾ ਪੰਜਾਬ ਦਾ ਪੈਰਿਸ ਹੈ ਇਹ ਸਾਡੇ ਵਿਧਾਇਕਾਂ ਨੇ ਸਾਨੂੰ ਪੈਰਿਸ ਦਿੱਤਾ ਬਣਾ ਕੇ ਪਰ ਪੈਰਿਸ 'ਚ ਕਿਸ਼ਤੀਆਂ ਨਹੀਂ ਦਿੱਤੀਆਂ ਛੋਟੀਆਂ ਕਿਸ਼ਤੀਆਂ ਮਿੰਨੀ ਕਿਸ਼ਤੀਆਂ ਦੀ ਲੋੜ ਹੈ ਮੇਰੀ ਬੇਨਤੀ ਹੈ ਮੈਂ ਤੁਹਾਡਾ ਕਮਰ ਇਕਬਾਲ ਸਿੰਘ ਬੇਨਤੀ ਕਰ ਸਕਦਾ ਲੋ ਦੇਖੋ ਜੀ ਲੋਬੀ ਦੇਖੋ ਲੋਬੀ ਡਰਾਇੰਗ ਰੂਮ ਰਸੋਈ ਤੁਸੀਂ ਵੇਖ ਲਈ ਹੈ ਹੁਣ ਕਮਰੇ ਦੇ ਹਾਲਾਤ ਬਾਥਰੂਮ ਦੇ ਹਾਲਾਤ ਆਹ ਬਾਥਰੂਮ ਬਣੇ ਨੇ ਸਾਡੇ ਆਹ ਬਾਥਰੂਮਾਂ ਦੀ ਹਾਲਤ ਵੇਖੋ ਲਓ ਜੀ ਓਵਰਫਲੋ ਆਹ ਸੀਟਾਂ ਭਰੀਆਂ ਹੋਈਆਂ ਨੇ ਸਾਡੇ ਸੀਵਰੇਜ ਦੀ ਮੂੰਹ ਬੋਲਦੀ ਤਸਵੀਰ ਇਹ ਸਾਡੇ ਸੀਵਰੇਜ ਦਾ ਸਿਸਟਮ ਹੈ ਕਪੂਰਥਲੇ ਦਾ ਆਹ ਧਿਆਨ ਨਾਲ ਦੇਖੋ ਆ ਜੋ ਸ਼ਹਿਰ ਦਾ ਗੰਦ ਹੈ ਓਵਰਫਲੋ ਹੋ ਕੇ ਬੈਕ ਮਾਰ ਰਿਹਾ ਸ਼ਰਮ ਆਉਂਦੀ ਹੈ ਸਾਨੂੰ ਨਖਿੱਧ ਸਰਕਾਰਾਂ 'ਤੇ ਇਸ ਵੇਲੇ ਜੋ ਹਾਲਾਤ ਨੇ ਬਹੁਤ ਮਾੜੇ ਬਣੇ ਹੋਏ ਨੇ ਕਮਰਿਆਂ ਦੀ ਗੱਲ ਕਰਾਂ ਕਮਰੇ ਲਓ ਜੀ ਬੈਡਰੂਮਾਂ ਦੇ ਵਿੱਚ ਪਾਣੀ ਵੜਿਆ ਹੋਇਆ ਜਿਹੜਾ ਵੀ ਸਮਾਨ ਆ ਗਿਆ ਪਾਣੀ ਦੀ ਲਪੇਟ ਵਿੱਚ ਉਹ ਸਾਰਾ ਤਰਦਾ ਪਿਆ ਪਾਣੀ 'ਚ ਅਟੈਚੀ ਬੈਗ ਸਭ ਬੈਡਰੂਮਾਂ ਦੇ ਵਿੱਚ ਬੈੱਡਾਂ 'ਤੇ ਪਏ ਨੇ ਇਹ ਸਾਡੇ ਕਮਰਿਆਂ ਦੀ ਹਾਲਤ ਹੈ ਇਹ ਕਪੂਰਥਲਾ ਦੇ ਪੈਰਿਸ ਦੀ ਹਾਲਤ ਹੈ ਕਪੂਰਥਲਾ ਪੰਜਾਬ ਦਾ ਪੈਰਿਸ ਹੈ ਲਓ ਜੀ ਮੇਰੀ ਪ੍ਰਸ਼ਾਸਨ ਨੂੰ ਨਗਰ ਨਿਗਮ ਨੂੰ ਨਗਰ ਕੌਂਸਲ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਕਪੂਰਥਲੇ ਦੀ ਸਾਰ ਲਵੋ ਕਪੂਰਥਲਾ ਬੇਸ਼ੱਕ ਕਪੂਰਥਲਾ ਰਹੇ ਇਹਨੂੰ ਪੈਰਿਸ ਨਾ ਬਣਾਓ ਕਪੂਰਥਲੇ ਦੇ ਹਾਲਾਤ ਸੁਧਾਰੋ ਲੋਕ ਬਹੁਤ ਤੰਗ ਨੇ ਔਰ ਰਾਜਸੀ ਆਗੂਆਂ ਨੂੰ ਬੇਨਤੀ ਹੈ ਕਿ ਆਪਸੀ ਲੜਾਈ ਛੱਡੋ ਆਪਸੀ ਲੜਾਈ ਨਾਲ ਨਸ਼ਾ ਨਾਲ ਕੋਈ ਫਾਇਦਾ ਨਹੀਂ ਲੋਕ ਸਹੂਲਤਾਂ ਚਾਹੁੰਦੇ ਨੇ ਲੋਕਾਂ ਨੂੰ ਸਹੂਲਤਾਂ ਦੇਵੋ ਜੇ ਤੁਸੀਂ ਆਹ ਸੁੱਖ ਸਹੂਲਤਾਂ ਦੇਣੀਆਂ ਨੇ ਆਮ ਲੋਕਾਂ ਦੇ ਘਰਾਂ ਵਿੱਚ ਤਾਂ ਫਿਰ ਸਰਕਾਰਾਂ ਚੁਣਨ ਦੀ ਨੁਮਾਇੰਦੇ ਚੁਣਨ ਦੀ ਕੀ ਲੋੜ ਹੈ ਇਸ ਵੇਲੇ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ ਔਰ ਜੇ ਇਹਨਾਂ ਗੱਲਾਂ ਦੇ ਨਾਲ ਮੈਂ ਗੱਲ ਜੋੜਾਂ ਗੱਲ ਦਿੱਲੀ ਦੀ ਕਰਾਂ ਤਾਂ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਜੋ ਸਹੂਲਤਾਂ ਦਿੱਤੀਆਂ ਨੇ ਜੋ ਸਹੂਲਤਾਂ ਦੇ ਰਹੇ ਨੇ ਅਸੀਂ ਉਹ ਪੰਜਾਬ ਵਿੱਚ ਵੀ ਮੰਨਣੀਆਂ ਚਾਹੁੰਦੇ ਹਾਂ ਅਤੇ ਅਸੀਂ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਾਈ ਜਿੰਨਾ ਹੋਵੇ ਬਚੋ ਕਿਉਂਕਿ ਇਹ ਜਿਹੜੀਆਂ ਸਮੇਂ ਸਮੇਂ ਰਾਜ ਕਰਦੀਆਂ ਸਰਕਾਰਾਂ ਨੇ ਇਹਨਾਂ ਨੇ ਲੋਕਾਂ ਨੂੰ ਰੱਜ ਕੇ ਲੁੱਟਿਆ ਅਤੇ ਕੁੱਟਿਆ ਅਤੇ ਇਸ ਵੇਲੇ ਹਾਲਾਤ ਆ ਦੇਖੋ ਲੁੱਟਣ ਅਤੇ ਕੁੱਟਣ ਵਾਲੇ ਬਣੇ ਹੋਏ ਨੇ ਤੁਸੀਂ ਆਪਣੇ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ
ਤੇ ਵੱਡੇ ਵੱਡੇ ਦਮ ਗਜੇ ਮਾਰਨ ਵਾਲੇ ਈਰਖਾ ਰੱਖਣ ਵਾਲੇ ਜਿਹੜੇ ਰਾਜਸੀ ਆਗੂ ਨੇ ਈਰਖਾ ਵਸ ਜੇ ਕਿਸੇ ਇਲਾਕੇ 'ਚ ਕੋਈ ਅਕਾਲੀ ਦਲ ਦਾ ਆਗੂ ਰਹਿ ਰਿਹਾ ਤਾਂ ਉੱਥੇ ਨਹੀਂ ਕੰਮ ਹੋ ਰਿਹਾ ਕਿਉਂਕਿ ਸਰਕਾਰ ਕਾਂਗਰਸ ਦੀ ਹੈ। ਜੇ ਕੋਈ ਹੋਰ ਰਾਜਨੀਤਿਕ ਪਾਰਟੀ ਦਾ ਆਗੂ ਰਹਿ ਰਿਹਾ ਉੱਥੇ ਕੰਮ ਨਹੀਂ ਹੋ ਰਿਹਾ। ਮੈਂ ਆਪਣੀ ਗੱਲ ਕਰਾਂ, ਮੇਰੀ ਗਲੀ, ਮੈਂ 50 ਵਾਰੀ ਜਾ ਕੇ ਨਗਰ ਕੌਂਸਲ 'ਚ ਇੱਕ ਅਸਰ ਰਸੂਖ ਹੁੰਦਿਆਂ ਹੋਇਆਂ ਈਓ ਸਾਹਿਬ ਨੂੰ, ਐਮਈ ਸਾਹਿਬ ਨੂੰ ਬਕਾਇਦਾ ਨਾਮ ਲਵਾਂਗਾ, ਮੌਜੂਦਾ ਈਓ ਸਾਹਿਬ ਨੂੰ, ਤਰਲੋਚਨ ਸਿੰਘ ਐਮਈ ਨੂੰ ਹਰ ਵਾਰੀ ਬੇਨਤੀ ਕੀਤੀ, ਹਰ ਵਾਰੀ ਵੀਡੀਓ ਪਾਉਂਦਾ ਘਰ ਦੀ। ਇਹ ਮੈਂ 2-3 ਸਾਲਾਂ ਤੋਂ ਵੀਡੀਓ ਪਾ ਰਿਹਾ ਕਿ ਸਾਡੇ ਘਰਾਂ ਦੇ ਹਾਲਾਤ ਨੇ, ਗਲੀਆਂ ਉੱਚੀਆਂ ਕਰੋ, ਸੀਵਰੇਜ ਦਾ ਸਿਸਟਮ ਠੀਕ ਕਰੋ, ਕੋਈ ਸੁਣਵਾਈ ਨਹੀਂ। ਕਿਉਂਕਿ ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਿਹਾ, ਮੈਂ ਆਮ ਆਦਮੀ ਪਾਰਟੀ ਦਾ ਸਪੋਰਟਰ ਹਾਂ, ਉਹਨਾਂ ਨੂੰ ਪਤਾ, ਔਰ ਉਹਨਾਂ ਨੇ ਸ਼ਰੇਆਮ ਵਿੱਚੋਂ ਕੁਛ ਲੋਕ ਗੱਲਾਂ ਕਰਦੇ ਨੇ ਕਿ ਤੁਹਾਡਾ ਕੰਮ ਤਾਂ ਨਹੀਂ ਹੋ ਰਿਹਾ ਕਿ ਤੁਸੀਂ ਇਸ ਵੇਲੇ ਜਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਉਸ ਪਾਰਟੀ ਦੀ ਇੱਥੇ ਸੁਣਵਾਈ ਨਹੀਂ ਹੋਣੀ। ਔਰ ਜੇ ਲੋਕਾਂ ਦੀ ਸੁਣਵਾਈ ਨਹੀਂ ਹੋਣੀ, ਆਮ ਲੋਕਾਂ ਦੀ ਸੁਣਵਾਈ ਨਹੀਂ ਹੋਣੀ, ਤਾਂ ਕੋਈ ਗੱਲ ਨਹੀਂ। ਲੋਕ ਆ ਰਹੇ ਨੇ, 2022 ਆ ਰਿਹਾ, 2022 'ਚ ਅਜਿਹਾ ਬਦਲ ਆਏਗਾ ਕਿ ਆਹ ਜਿਹੜੇ ਸਵਿਮਿੰਗ ਪੂਲ ਘਰਾਂ 'ਚ ਬਣੇ ਨੇ, ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਸਭ ਤੋਂ ਪਹਿਲਾਂ ਜਿਵੇਂ ਉਹਨਾਂ ਨੇ ਬਿਜਲੀ ਦੀ ਸਹੂਲਤ 300 ਯੂਨਿਟ ਮਹੀਨੇ ਦੇ ਮਾਫ਼ ਕਰਨ ਦਾ ਕਿਹਾ, ਔਰ ਲੋਕ ਕਹਿ ਰਹੇ ਨੇ ਕਿ ਮਾਫ਼ ਨਹੀਂ ਸਾਨੂੰ ਚਾਹੀਦੀ, ਮਾਫ਼ੀ ਨਹੀਂ ਚਾਹੀਦੀ, ਸਾਨੂੰ ਘੱਟ ਤੋਂ ਘੱਟ ਰੇਟ ਵਾਜਬ ਲਾਏ ਜਾਣ, ਅਸੀਂ ਉੱਪਰ ਤੱਕ ਗੱਲ ਪਹੁੰਚਾਵਾਂਗੇ ਕਿ ਜੇ ਬਿਜਲੀ 10 ਰੁਪਏ 12 ਰੁਪਏ ਯੂਨਿਟ ਮਿਲ ਰਹੀ ਹੈ ਤਾਂ ਬਿਜਲੀ ਘੱਟੋ ਘੱਟ 4 ਰੁਪਏ 5 ਰੁਪਏ ਯੂਨਿਟ 6 ਰੁਪਏ ਯੂਨਿਟ ਕਰ ਸਕੀਏ, ਕਿਉਂਕਿ ਮੁਫ਼ਤ ਦੀ ਜਿਹੜੀ ਹੈ ਫਿਰ ਤੋਂ ਮਾੜੀ ਹੈ। ਅਗਲੀ ਗੱਲ ਬਿਜਲੀ ਦੇ ਨਾਲ ਨਾਲ ਆਹ ਜਿਹੜੀਆਂ ਸੁੱਖ ਸਹੂਲਤਾਂ ਲੋਕਾਂ ਨੂੰ ਚਾਹੀਦੀਆਂ ਨੇ, ਲੋਕ ਉਹਨਾਂ ਤੋਂ ਵਾਂਝੇ ਨੇ। ਉਹ ਮੇਰੀ ਗਲੀ ਹੈ ਜੀ ਮੇਨ ਰੋਡ ਤੋਂ, ਉਹ ਝਾਤੀ ਮਾਰੋ, ਉਸ ਮੇਨ ਰੋਡ ਤੋਂ ਮੇਰੇ ਸੱਜੇ ਪਾਸੇ, ਮੇਰੇ ਖੱਬੇ ਪਾਸੇ, ਮੇਰੇ ਸਾਹਮਣੇ ਸਿੰਘ ਜੋ ਕਿ ਮਾਰਕਫੜ ਚੌਂਕ ਪ੍ਰੀਤਨਗਰ ਕਪੂਰਥਲਾ ਦਾ ਵਸਨੀਕ ਆ, ਅੱਜ ਸਵੇਰੇ ਬਰਸਾਤੀ ਪਾਣੀ ਅਤੇ ਸੀਵਰੇਜ ਦਾ ਜਿਹੜਾ ਓਵਰਫਲੋ ਹੋਇਆ ਉਹ ਮੇਰੇ ਘਰ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦੇ ਨਾਲ ਸੰਬੰਧਿਤ ਮੈਨੂੰ ਮੀਡੀਆ ਵਿੱਚੋਂ ਬਹੁਤ ਸਾਰੇ ਦੋਸਤਾਂ ਦੇ ਫੋਨ ਆਏ ਔਰ ਉਹ ਪੁੱਛ ਰਹੇ ਨੇ ਕਿ ਇਕਬਾਲ ਜੀ ਕਿੰਨੇ ਚਿਰ ਤੋਂ ਸਮੱਸਿਆ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਬੜੇ ਲੰਮੇ ਸਮੇਂ ਤੋਂ ਇਹ ਸਮੱਸਿਆ ਹੈ ਅਤੇ ਮੈਂ ਕਈ ਵਾਰ 3-4 ਸਾਲਾਂ ਦੇ ਵਿੱਚ ਈਓ ਨਗਰ ਕੌਂਸਲ ਨੂੰ, ਐਮਈ ਸਾਹਿਬ ਨੂੰ ਰਿਟਨ ਰਿਕੁਐਸਟ ਦੇ ਚੁੱਕਾ ਕਿ ਪਹਿਲ ਦੇ ਆਧਾਰ 'ਤੇ ਇਹ ਹੱਲ ਕਰਾਇਆ ਜਾਵੇ। ਮੇਰੀ ਸੁਣਵਾਈ ਨਹੀਂ ਹੋਈ ਔਰ ਮੈਂ ਮਹਿਸੂਸ ਕਰਦਾ ਕਿ ਲੋਕ ਜਿਹੜੇ ਨੇ ਉਹ ਜਦੋਂ ਆਪਣੀ ਬੇਨਤੀ ਲੈ ਕੇ ਕਿਤੇ ਨਾ ਕਿਤੇ ਜਾਂਦੇ ਨੇ, ਜਿੱਥੇ ਵੀ ਦੁੱਖ ਤਕਲੀਫ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਸੁਣੀ ਜਾਣੀ ਹੈ, ਉੱਥੇ ਜਦੋਂ ਸੁਣਵਾਈ ਨਹੀਂ ਹੁੰਦੀ ਅਸੀਂ ਲੋਕ ਪਰੇਸ਼ਾਨ ਹੋ ਜਾਂਦੇ ਹਾਂ। ਅੱਜ ਮੈਂ ਅੱਕ ਕੇ ਪਰੇਸ਼ਾਨ ਹੋ ਕੇ ਉਹ ਸਵੇਰੇ ਵੀਡੀਓ ਪਾਈ ਹੈ ਕਿਉਂਕਿ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਭਾਣਾ ਵਾਪਰ ਰਿਹਾ, ਲੋਕ ਚੁੱਪ ਨੇ, ਮੈਂ ਹੈਰਾਨ ਹਾਂ। ਮੇਰੇ ਮਨ ਵਿੱਚ ਸੀ ਮੈਂ ਅੱਜ ਗੱਲ ਕਰਾਂ ਔਰ ਮੇਰੀ ਬੇਨਤੀ ਹੈ ਕਿ ਜਿਹੜੇ ਹਾਲਾਤ ਇਸ ਵੇਲੇ ਬਣੇ ਹੋਏ ਨੇ, ਜੇ ਗੱਲ ਕਰੀਏ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਦੀ, ਉਹ ਲਗਾਤਾਰ 15 ਸਾਲਾਂ ਤੋਂ ਕਪੂਰਥਲੇ ਦੀ ਰਿਆਸਤ ਦਾ ਨਿੱਘ ਮਾਣ ਰਹੇ ਨੇ ਬਤੌਰ MLA। ਉਹਨਾਂ ਦੀ ਕਮਾਂਡ ਹੇਠ ਪੂਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਚੱਲਦਾ। ਜੇ ਕਿਤੇ ਸਰਕਾਰੀ ਦਰਬਾਰੇ ਜਿਹੜੇ ਵੀ ਦਫ਼ਤਰ ਜਾਈਏ MLA ਸਾਹਿਬ ਦੀ ਪ੍ਰਵਾਨਗੀ ਤੋਂ ਬਗੈਰ ਉੱਥੇ ਪੱਤਾ ਨਹੀਂ ਹਿਲਦਾ। ਅਤੇ ਮੈਨੂੰ ਇਹ ਲੱਗਦਾ ਕਿ ਜੇ ਅਸੀਂ ਕਾਂਗਰਸ ਦੇ ਨਾਲ ਰਿਲੇਟਡ ਹੁੰਦੇ ਤਾਂ ਸਾਡੀ ਸੁਣਵਾਈ ਝੱਟ ਹੋਣੀ ਸੀ। ਕਾਰਨ ਕਿ ਕਾਂਗਰਸ ਇਸ ਵੇਲੇ ਸੱਤਾ ਵਿੱਚ ਹੈ ਅਤੇ ਬਾਕੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਆਗੂ ਨੇ, ਉਹਨਾਂ ਦੇ ਕੰਮਾਂ ਨੂੰ ਇਗਨੋਰ ਕੀਤਾ ਜਾ ਰਿਹਾ, ਉਹਨਾਂ ਦੇ ਸੁਣਵਾਈ ਨਹੀਂ ਹੋ ਰਹੀ ਔਰ ਲੋਕ ਇਸ ਵੇਲੇ ਬੜੇ ਅੱਕੇ ਹੋਏ ਨੇ। ਸਮਾਂ ਇਸ ਤਰ੍ਹਾਂ ਦਾ ਬਣ ਗਿਆ ਕਿ ਪਰੇਸ਼ਾਨੀ ਦੇ ਆਲਮ ਵਿੱਚ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਅਸੀਂ ਜਾਈਏ ਤਾਂ ਜਾਈਏ ਕਿੱਥੇ। ਜੇ ਗੱਲ ਸਿਸਟਮ ਦੀ ਕਰੀਏ, ਸਿਸਟਮ ਬਦਲਣ ਦੀ ਲੋੜ ਹੈ, ਨਾ ਕਿ ਹਰ ਕੰਮ ਰੁਪਈਏ ਨਾਲ ਰਿਸ਼ਵਤ ਦੇ ਕੇ ਹੁੰਦਾ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਮੇਰਾ ਕੰਮ ਹੋਵੇ ਪਰ ਹਰ ਸੀਟ 'ਤੇ ਜਾ ਕੇ ਤੁਹਾਨੂੰ ਉਹਦੇ ਅਨੁਸਾਰ ਢਲਣਾ ਪੈਂਦਾ। ਲੋਕ ਪਰੇਸ਼ਾਨ ਹੋ ਕੇ, ਕਈਆਂ ਦੇ ਕੰਮ ਨਹੀਂ ਹੁੰਦੇ, ਜੇ ਕਿਸੇ ਦੇ ਹੁੰਦੇ ਨੇ ਤਾਂ ਮਜਬੂਰੀ ਵੱਸ ਉਹਨਾਂ ਨੂੰ ਫਾਹ ਲੈਣਾ ਪੈਂਦਾ। ਅਤੇ ਮੇਰੀ ਬੇਨਤੀ ਹੈ ਕਿ ਮੈਂ ਕਪੂਰਥਲੇ ਦੇ ਵਿੱਚ ਜਿਹੜੇ ਵੀ ਇਹ ਨੀਵੇਂ ਇਲਾਕਿਆਂ 'ਚ ਅਜਿਹਾ ਭਾਣਾ ਵਾਪਰਿਆ ਉਹਦੇ ਨਾਲ ਰਿਲੇਟਡ ਇਹ ਗੱਲ ਕਰ ਰਹੇ ਹਾਂ ਕਿ ਸਿਸਟਮ ਨੂੰ ਵੱਡੇ ਪੱਧਰ 'ਤੇ ਬਦਲਣ ਦੀ ਲੋੜ ਹੈ, ਬਦਲਾਅ ਦੀ ਲੋੜ ਹੈ। ਜੇ ਮੈਂ ਗੱਲ ਕਰਾਂ ਰਾਜਨੀਤਿਕ ਪਾਰਟੀਆਂ ਦੇ ਮੋਢੀ ਅਰਵਿੰਦ ਕੇਜਰੀਵਾਲ ਜੀ ਦੀ, ਉਹਨਾਂ ਕਿ ਜੋ ਸਿਸਟਮ ਉਹਨਾਂ ਨੇ ਬਣਾਇਆ ਉਹ ਸਿਸਟਮ ਦੀ ਪੂਰੇ ਪੰਜਾਬ ਵਿੱਚ ਕੀ ਪੂਰੇ ਭਾਰਤ ਵਿੱਚ ਲੋੜ ਹੈ। ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਉਂਦੇ ਹਾਂ ਉਹ ਸਾਨੂੰ ਕੀੜੇ ਮਕੌੜੇ ਸਮਝਦੇ ਨੇ।